ਹੈਲੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਆਪਣਾ ਟੌਪਿਕ ਹੈ ਜੀ ਓਲੰਪਿਕ ਗੇਮਸ ਬਾਰੇ। ਓਲੰਪਿਕ ਗੇਮਸ 2021 ਅਤੇ ਇਹਨਾਂ ਵਿੱਚੋਂ ਵੀ ਹਰੇਕ ਇਗਜ਼ਾਮ ਦੇ ਵਿੱਚ ਕੁਐਸਚਨ ਜਿਹੜੇ ਆ ਪੁੱਛ ਲਏ ਜਾਂਦੇ ਆ, ਜੀਕੇ ਦੇ ਕੁਐਸਚਨ ਹੈ ਜੀ ਇਹ। ਅਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਵਾਰੀ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਰਦੇ ਹਾਂ ਜੀ ਫਿਰ ਅੱਜ ਦੀ ਵੀਡੀਓ ਸਟਾਰਟ। ਫਸਟ ਕੁਐਸਚਨ ਹੈ ਜੀ, ਪਹਿਲੀਆਂ ਓਲੰਪਿਕ ਖੇਡਾਂ ਕਿਹੜੇ ਸਾਲ ਹੋਈਆਂ ਸਨ? ਇਸ ਦਾ ਆਂਸਰ ਹੈ ਜੀ 1896 ਦੇ ਵਿੱਚ। ਕੁਐਸਚਨ ਨੰਬਰ ਸੈਕਿੰਡ, ਓਲੰਪਿਕ ਖੇਡਾਂ ਵਿੱਚ ਪਹਿਲੀ ਵਾਰ ਮਹਿਲਾਵਾਂ ਨੇ ਕਦੋਂ ਭਾਗ ਲਿਆ ਸੀ? 1900 ਦੇ ਵਿੱਚ। ਕਦੋਂ ਲਿਆ ਸੀ? 1900 ਦੇ ਵਿੱਚ। ਨੈਕਸਟ ਕੁਐਸਚਨ, ਕੁਐਸਚਨ ਨੰਬਰ 3, ਓਲੰਪਿਕ ਖੇਡਾਂ ਦੀ ਸ਼ੁਰੂਆਤ ਕਿਸਨੇ ਕੀਤੀ ਸੀ? ਇਸ ਦਾ ਆਂਸਰ ਹੈ ਜੀ ਪੀਰੇ ਡੀ ਕੋਬਰਟਿਨ। ਨੈਕਸਟ ਕੁਐਸਚਨ ਹੈ ਕੁਐਸਚਨ ਨੰਬਰ 4, ਅੰਤਰਰਾਸ਼ਟਰੀ ਓਲੰਪਿਕ ਕਮੇਟੀ ਦੀ ਸਥਾਪਨਾ ਕਦੋਂ ਹੋਈ ਸੀ? ਇਸ ਦਾ ਆਂਸਰ ਹੈ ਜੀ 1894 ਦੇ ਵਿੱਚ। ਕੁਐਸਚਨ ਨੰਬਰ 5, ਅੰਤਰਰਾਸ਼ਟਰੀ ਓਲੰਪਿਕ ਕਮੇਟੀ ਦਾ ਮੁੱਖ ਦਫ਼ਤਰ ਕਿੱਥੇ ਹੈ? ਇਸ ਦਾ ਆਂਸਰ ਹੈ ਜੀ ਲੋਜ਼ੇਨ। ਕਿੱਥੇ ਹੈ ਜੀ? ਲੋਜ਼ੇਨ ਦੇ ਵਿੱਚ। ਨੈਕਸਟ ਕੁਐਸਚਨ, ਕੁਐਸਚਨ ਨੰਬਰ 6, ਅਭਿਨੰਦ ਬਿੰਦਰਾ ਨੇ ਕਿਹੜੇ ਸਾਲ ਓਲੰਪਿਕ ਦੇ ਵਿੱਚ ਭਾਰਤ ਦੇ ਲਈ ਗੋਲਡ ਮੈਡਲ ਜਿੱਤਿਆ ਸੀ? ਇਸ ਦਾ ਆਂਸਰ ਹੈ ਜੀ 2008 ਦੇ ਵਿੱਚ ਜਿੱਤਿਆ ਸੀ। ਕਿੱਥੇ ਜਿੱਤਿਆ ਸੀ? ਬੀਜਿੰਗ ਦੇ ਵਿੱਚ, ਜੋ ਕਿ ਚੀਨ ਦੀ ਰਾਜਧਾਨੀ ਹੈ। ਨੈਕਸਟ ਕੁਐਸਚਨ, ਕੁਐਸਚਨ ਨੰਬਰ 7, ਟੋਕੀਓ ਓਲੰਪਿਕ 2021 ਵਿੱਚ ਕੁੱਲ ਕਿੰਨੀਆਂ ਖੇਡਾਂ ਖੇਡੀਆਂ ਜਾਣਗੀਆਂ? ਇਸ ਦਾ ਆਂਸਰ ਹੈ ਜੀ 33। ਨੈਕਸਟ ਕੁਐਸਚਨ, ਕੁਐਸਚਨ ਨੰਬਰ 8, ਭਾਰਤੀ ਹਾਕੀ ਟੀਮ ਦੇ ਕਪਤਾਨ ਕੌਣ ਹਨ? ਇਸ ਦਾ ਆਂਸਰ ਹੈ ਜੀ ਮਨਪ੍ਰੀਤ ਸਿੰਘ। ਨੈਕਸਟ ਕੁਐਸਚਨ, ਕੁਐਸਚਨ ਨੰਬਰ 9, ਮੈਰੀ ਕਾਮ ਕਿਸ ਖੇਡ ਨਾਲ ਸੰਬੰਧਿਤ ਹੈ? ਇਸ ਦਾ ਆਂਸਰ ਹੈ ਜੀ ਮੁੱਕੇਬਾਜ਼ੀ ਨਾਲ। ਕੁਐਸਚਨ ਨੰਬਰ 10, ਓਲੰਪਿਕ 2021 ਉਦਘਾਟਨ ਸਮਾਰੋਹ ਵਿੱਚ ਭਾਰਤੀ ਧਵਜਵਾਹਕ ਕੌਣ ਹਨ? ਇਸ ਦਾ ਆਂਸਰ ਹੈ ਜੀ ਮੈਰੀ ਕਾਮ ਅਤੇ ਮਨਪ੍ਰੀਤ ਸਿੰਘ। ਨੈਕਸਟ ਕੁਐਸਚਨ, ਕੁਐਸਚਨ ਨੰਬਰ 11, ਭਾਰਤੀ ਓਲੰਪਿਕ ਕਮੇਟੀ ਦਾ ਮੁੱਖ ਦਫ਼ਤਰ ਕਿੱਥੇ ਹੈ? ਆਂਸਰ ਹੈ ਜੀ ਦਿੱਲੀ। ਨੈਕਸਟ ਕੁਐਸਚਨ, ਭਾਰਤੀ ਓਲੰਪਿਕ ਸਮਿਤੀ ਦੀ ਸਥਾਪਨਾ ਕਦੋਂ ਹੋਈ ਸੀ? 1927 ਦੇ ਵਿੱਚ। ਨੈਕਸਟ ਕੁਐਸਚਨ, ਕੁਐਸਚਨ ਨੰਬਰ 13, 2021 ਓਲੰਪਿਕ ਕਮੇਟੀ ਦਾ ਚੇਅਰਮੈਨ ਕੌਣ ਹੈ? ਇਸ ਦਾ ਆਂਸਰ ਹੈ ਜੀ ਥਾਮਸ ਵਾਚ। ਕੁਐਸਚਨ ਨੰਬਰ 14, ਪਹਿਲੀ ਵਾਰ ਓਲੰਪਿਕ ਖੇਡਾਂ ਦਾ ਆਯੋਜਨ ਕਿੱਥੇ ਹੋਇਆ ਸੀ? ਇਸ ਦਾ ਆਂਸਰ ਹੈ ਜੀ ਐਂਥੀਸ ਦੇ ਵਿੱਚ। ਕੁਐਸਚਨ ਨੰਬਰ 15, ਭਾਰਤੀ ਓਲੰਪਿਕ ਸੰਘ ਦੇ ਵਰਤਮਾਨ ਸਮੇਂ ਵਿੱਚ ਚੇਅਰਮੈਨ ਕੌਣ ਹਨ? ਇਸ ਦਾ ਆਂਸਰ ਹੈ ਜੀ ਨਰਿੰਦਰ ਬੱਤਰਾ।